वाहेगुरु जी का खालसा वाहेगुरु जी की फतेह। ए जी अमृतसर पंजाब न्यूज़ चैनल देख रहे दर्शकों का हार्दिक स्वागत। वीडियो देखने तो पहले चैनल सबसक्राइब है तो शेयर जरूर करा करो ता कि हर एक वीडियो तुहाडे तक ते होरना तक पहुँच सके। आओ गलबात करते हैं डॉक्टर बिलगा जी नाल। डॉक्टर साहब वाहेगुरु जी का खालसा वाहेगुरु जी की फतेह जी। वाहेगुरु जी का खालसा वाहेगुरु जी की फतेह जी। जिस तरह की आप जलंधर शहर की गल करते हुए खूबसूरती की ते आज आप जलंधर शहर पहुंचे हाँ वाकई ही इतों की खूबसूरती जी मूहों बोलती है। डॉक्टर साहब साढ़े स्रोतों इस खूबसूरती बारे दसो जी कि कैपिटल होस्पिटल के मूहों बोल रही है। देखो जी जिथे अज आप खड़े हैं वह हैगा डॉक्टर प्रूथी साहब का कैपिटल होस्पिटल पठानकोट रोड जलंधर जी। जदों मैं आईसर मोहाली के काम करता सगा 9 साल पहला तो डॉक्टर साहब ने चौंक पैदा किया अपना भावना पैदा की सी कि डॉक्टर बिलगा साहब असी जरा ये लैंडस्केपिंग है प्रूथी होस्पिटल की खासकर कैपिटल होस्पिटल की ये तुहाडे कोलों ही करवानी है जी। क्योंकि मेरी डॉक्टर साहब के नाल 2006-07 तो जान पछाण शुरू हुई सी जदों मैं एक्सीडेंट हॉस्पिटल काम करता है म्यूनसिपल कारपोरेशन के जी। उतों फिर डॉक्टर साहब ने काफ़ी बड़ा योगदान दिता शहर की लैंडस्केपिंग लिए जितने बूटे लाने से उन्होंने जंगले दिते थे। ये जो हस्पताल की है ये सारी मेरी कंप्लीमेंटरी लैंडस्केपिंग डिजाइन किया हुआ है जी। ये तुम देखते हो सामने बड़ी खूबसूरत बिल्डिंग है हस्पताल की कि जदों चाहे पेशेंट है चाहे उन्होंने रिश्तेदार ने गेट तो एंटर करते हैं सामने साढ़े फॉक्सटेल पाम लगे हुए जिन्हें सामने लगे हुए हैं इन्हों के साइडा पर वो लग्या हुआ फीनिक्स पाम जी। जो फीनिक्स पाम खब्बे पासे लग्या हुआ उ फीनिक्स पाम इधर सज्जे पासे भी लग्या हुआ जी। ये असी क्रिशिया की लाइन लाई पूरी पूरी जिन्होंने अक्टूबर नवंबर के जाके फुल खिलने हैं बहुत खूबसूरत इन्हों का नज़ारा आना है जी सर। जो अगे आप देखते तो ट्राई एंगुलर पाम है जो है 3 बूटे लगे ने एक बड़ा बूटा दो साइडा से लगे हुए हैं 12 महीने 30 दिन की खूबसूरती है। तो उस तो अगे असी इधर आईए तो यह मोलसरी की लाइन लगी हुई है पूरी की पूरी। मोलसरी एक यह जहाँ धार्मिक तौर पर बूटा जाने जाता है जोड़ा गुरुद्वार के आम तौर पर होंगे 12 महीने 30 दिन इसकी हरियाली है सारा साल ये पोल्यूशन खाता है तो ऑक्सीजन सानू दिंदा है जी। वो असी जो असी पेंसिल पाइन लाया हुआ तो फिर जो असी हस्पताल अगे देखिए मेन गेट तो जाके अगे आज थोड़ा जहा मैं बेनती करूँगा सूँ ताकि आप थोड़ा अगे भी पीए। हाँ जो बॉर्डर से दिता है ये रिबन ग्रास है बहुत सोहना ग्रास है 12 महीने 30 दिन हरे घा लैंडस्केपिंग बहुत खूबसूरत बनती है जी। ये जो असी गुलाबों के बूटे भी लाए हुए हैं ताकि जो भी कोई विजिटर आते हैं या पेशेंट आते हैं उन्होंने गुलाबों के फुल देख के अच्कल तो गर्मी करके फुल नहीं है जी। पर वो यह बूटे लाए हुए हैं रात की राणी के जी सर। जो रात को इतने लोगों ने आना ही है क्योंकि हस्पताल का काम है 24 घंटे आने तो जो लोग मन परेशान होंगे ने दुखी होंगे ने जो योजे बूटे देखते हैं कुछ ना कुछ उन्होंने जरूर जी है ताजगी मिलती है जी। रात की राणी के जो रात को खुशबू आऊगी तो बंदा तो भी अपने मन कुछ ताज़ा कर लेंदा। से कुछ के पेड़ लगे ने कंधे जो हरियाली देंगे ने थले पाम के लगे हुए हैं बूटे जोड़े है जो सामने देखो तो गमलों के कटे कटे रीका पाम के बूटे ने सारे बूटे कोशिश मेरी ये सी कि वो तो वह बूटे जोड़े है एवरग्रीन लाए जा कि सारा साल हरियाली रहे पत्ते झड़ना खलारा ना पवे गंद ना पवे जिन्होंने कह दें जी। जी है वातावरण की खूबसूरती चाहे सुधार वो भी ये पूरा हो जाता क्योंकि जोड़े सदाभार दरख्त है ये 12 महीने कार्बन डाइऑक्साइड खाते हैं तो सानू वो बड़े ऑक्सीजन दे देंगे जी सर। तो अगर आप देखिए बाउंड्री वाल जी है नाल सारी जो असं गेट तो एंटर किए हैं खब्बे सज्जे की है बाउंड्री वाल तो वो असी बिल्कुल उसनू लुको दिता जी। बाउंड्री वाल है ये भी रंग बिरंगी से पहले जो इतने लाई थी जी बखरे बखरिया वरायटियां वो लगिया हुई ने सब तो पहले अभी मरुआ जी खुशबू भी आती है उसके बूटे लगे हुए हैं फिर हैमिलिया के बूटे लगे हुए हैं बचाले गैल्पियां लगी हुई है फिर हैबिटिक लगी हुई है जी गुजरात की राणी लगी हुई है ये जड़ियाँ वरायटियां ने सारिया सारिया हरियाली देने लगिया ने हस्पताल के चार ही पास जी है हरियाली दिखती है जी। हूँ जेडे पास भी तुम चाहे पिछले पास जाओ हस्पताल के चाहे फ्रंट वाले तो देखो तुम्हें हरियाली तो बिना होर कुछ नजर नहीं आता जी सर। जो चाहे पेशेंट आन चाहे उन्होंने अटेंडेंट आन सारे हरियाली देख के कुछ ना कुछ मन जरूर जो है सुकून मिलता है। सारे हरे बूटे लगे हुए हैं जो नाल आदि राणी लगी हुई है जी अगे गैलपी भी पीए पीए फुलों के लग्या हुआ इस तरह जी है सारी बाउंड्री वाल पूरी पूरी ढगी पई है फुला बूटे बहुत खूबसूरत नज़ारा बनया हुआ थोड़ा हम आप अगर चलने जी सर। ये लग्या हो जी बिस्मासी आपाम थले जे पत्ते वाइट
ਪੇੜ ਦੇ ਵਿੱਚ ਹੈਗੇ ਆਮ ਤੌਰ ਤੇ ਪਾਮ ਦੇ ਜ਼ਮੀਨ ਦੇ ਵਿੱਚ ਹੁੰਦੇ ਨੇ ਇਹਨੇ ਉੱਪਰ ਜਿਹੜੀ ਚੀਜ਼ ਲੱਗੀ ਹੈ ਬਹੁਤ ਖਾਸ ਬੂਟਾ ਹੈਗਾ ਸਾਰੇ ਜਲੰਧਰ ਦੇ ਵਿੱਚ ਮੇਰਾ ਖਿਆਲ ਪੰਜਾਬ ਦੇ ਵਿੱਚ ਵੀ ਇਹਦੇ ਨਾਲ ਦੇ ਕਿਤੇ ਬੂਟੇ ਹੋਣੇ ਆ ਟਰਮੀਨਲੀਆ ਆਈਕੋਰੇਂਜ ਦੇ ਜਦੋਂ ਇਹ ਛੋਟਾ ਬੂਟਾ ਹੁੰਦਾ ਬਹੁਤ ਖੂਬਸੂਰਤੀ ਦੀ ਹਰਿਆਲੀ ਬਣਦੀ ਹੈ ਬਿਲਕੁਲ ਐਰੋਪੇਰੀਆ ਦੇ ਵਾਂਗ ਵਿੱਚੋਂ ਉਸ ਟਾਈਮ ਜਿਹੜਾ ਮੇਨ ਜਾਂਦਾ ਸਾਈਡਾਂ ਨੂੰ ਉਹਦੀਆਂ ਟਾਹਣੀਆਂ ਆਉਂਦੀਆਂ ਨੇ ਇਹਨਾਂ ਨਜ਼ਾਰਾ ਵਧੀਆ ਹੁੰਦਾ ਬਹੁਤ ਵਧੀਆ ਲੱਗਦਾ ਹਾਂਜੀ ਇੱਕ ਜਨਾਬ ਦੇ ਬੂਟੇ ਲੱਗੇ ਨੇ ਜਿਹੜੇ ਆਪਣੇ ਮੌਸਮ ਦੇ ਹਿਸਾਬ ਨਾਲ ਦੇਣਗੇ ਗੁਲਾਬੀ ਰੰਗ ਦੇ ਆਹ ਦੇਖੋ ਇਸ ਤਰ੍ਹਾਂ ਸਫਾਈ ਬਣਦੀ ਹੈ ਹਸਪਤਾਲ ਦੀ ਲਗਾਤਾਰ ਜਿਹੜੇ ਮੁਲਾਜ਼ਮ ਆ ਉਹ ਲੱਗੇ ਰਹਿੰਦੇ ਨੇ ਨਾਲ ਨਾਲ ਪੱਤੇ ਗੇਦੀ ਗੇਦੀ ਨੂੰ ਚੁੱਕ ਲੈਣੇ ਆ ਜਦੋਂ ਆਉਣ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਇੰਨੀ ਸਫਾਈ ਕਿੱਦਾਂ ਹੁੰਦੀ ਸਾਰੀ 24 ਘੰਟੇ ਲੱਗੇ ਰਹਿੰਦੇ ਉਸ ਕੰਮ ਕਰਦੇ ਜੀ ਆਹ ਦੇਖੋ ਕਿੱਥੇ ਬੰਦ ਜੀ ਬੂਟੇ ਨੇ ਇਹਨੇ ਵਿੱਚ ਵੀ ਹਰਿਆਲੀ ਆ ਇਹਨਾਂ ਫੁੱਕਿਆਂ ਦੀ ਚਮਕ ਹੈ ਜੀ ਕਿ ਪਤਾ ਲੱਗਦਾ ਹੁਣ ਜਾਂ ਕੱਲ੍ਹ ਮੀਂਹ ਪਿਆ ਹੋਇਆ ਕਰਕੇ ਤਾਂ ਹੋਰ ਵੀ ਚਮਕ ਆ ਗਈ ਨਹੀਂ ਤਾਂ ਅਦਰਵਾਈਜ਼ ਮਾਲੀਏ ਦੇ ਉੱਤੇ ਪਾਣੀ ਦਾ ਛਿੜਕਾਅ ਕਰ ਦਿੰਦੇ ਆ ਅਤੇ ਬਹੁਤ ਸੋਹਣਾ ਲੱਗਦਾ ਇਹ ਜਿਹੜਾ ਹੈਗਾ ਫਾਈਕਸ ਇਹ ਪਿੱਪਲ ਦੀ ਹੀ ਜੋੜੀ ਭੈਣ ਹੈ ਅਤੇ ਬੰਬੂ ਆ ਗਿਆ ਆਮ ਤੌਰ 'ਤੇ ਬੈਂਬੂ ਅਸੀਂ ਬੈਂਬੂ ਗਾਰਡਨ ਦੇ ਵਿੱਚ ਲਗਾਉਂਦੇ ਹਾਂ ਅਤੇ ਡਾਕਟਰ ਤੁਲਸੀ ਰਾਮ ਦਾ ਆਪਣਾ ਸ਼ੌਂਕ ਸੀਗਾ ਵੀ ਅਸੀਂ ਬੈਂਬੂ ਕੁਝ ਗਮਲਿਆਂ ਦੇ ਵਿੱਚ ਲਾ ਕੇ ਰੱਖੀਏ ਜਦੋਂ 9 ਸਾਲ ਪਹਿਲਾਂ ਬੂਟੇ ਲਾਏ ਤਾਂ ਬਹੁਤ ਬੱਚੇ ਸੀਗੇ ਹੁਣ ਤਾਂ ਵੱਡੇ ਵੱਡੇ ਹੋ ਗਏ ਪੂਰੇ ਮੱਝੇ ਹੋ ਗਿਆ ਪੂਰੀ ਲਾਈਨ ਦੀ ਲਾਈਨ ਦੀ ਦੇਖੋ ਇੱਕ ਨਜ਼ਾਰਾ ਕਿੱਦਾਂ ਹੋਣਾ ਚਾਹੁੰਦਾ ਬਹੁਤ ਬੂਟੇ ਜੀ 12 ਮਹੀਨੇ ਦੀ ਹਰਿਆਣਾ ਵਾਲੇ ਬੂਟੇ ਆ ਜੀ ਅਤੇ ਫਿਰ ਆਪਾਂ ਉੱਪਰ ਨੂੰ ਦੇਖੀਏ ਜਿਹੜੇ ਉੱਥੇ ਪਹਿਲਾਂ ਗੁਆਂਢੀਆਂ ਦੀ ਬਣੀ ਹੈ ਭੱਦੀ ਲੱਗਦੀ ਨਾ ਉਹਦੇ 'ਤੇ ਪਲਾਸਟਰ ਕੀਤਾ ਹੋਇਆ ਨਾ ਕੁਝ ਹੋਰ ਹੈ ਪਰ ਜਿਹੜੇ ਸਾਡੇ ਆ ਦਰਖਤ ਹੈ ਇਹ ਦੂਰੋਂ ਹੀ ਉਸ ਨੂੰ ਢੱਕ ਦਿੰਦੇ ਇਹਦੇ ਨਾਲ ਸਾਡੇ ਹਸਪਤਾਲ ਦਾ ਜਿਹੜਾ ਵਿਹੜਾ ਉਹ ਹਰਾ ਭਰਾ ਹੋ ਗਿਆ ਦੇਖੋ ਜੀ ਇਹ ਬੂਟੇ ਹੈਗੇ ਨੇ ਰੁਸ਼ੀਲੀਆ ਦੇ ਸਦਾ ਬਹਾਰ ਬੂਟੇ ਜਿਹੜੇ ਹਰੇ ਨੇ ਵੀ ਬਿਲਕੁਲ ਮਧਰੇ ਸਾਈਜ਼ ਦੇ ਰਹਿੰਦੇ ਨੇ ਇਹਦੇ ਵਿੱਚ 2 ਰੰਗ ਹੈ ਇੱਕ ਤਾਂ ਬਿਲਕੁਲ ਲਾਲ ਸੁਰਖ ਹੈ ਦੂਜਾ ਜਿਹੜਾ ਹੈਗਾ ਕ੍ਰੀਮ ਸ਼ੇਡ ਦੇ ਵਿੱਚ ਹੈ ਅੱਜ ਮੈਂ ਇਹ ਵੀ ਡਾਕਟਰ ਸਾਹਿਬ ਦੀ ਟੀਮ ਨੂੰ ਗਾਈਡ ਕੀਤਾ ਵੀ ਇਹ ਜਿਹੜੇ ਬੂਟੇ ਗਮਲਿਆਂ ਦੇ ਵਿੱਚ ਜਿਹੜਾ ਇਹਨਾਂ ਦੀ ਹੁਣ ਅੱਗੇ ਵੱਧ ਨਹੀਂ ਰਹੀਆਂ ਬੂਟਿਆਂ ਦੀ ਹਰਿਆਲੀ ਵੀ ਘੱਟ ਗਈ ਹੈ ਤਾਂ ਕਿ ਅਸੀਂ ਇਸ ਨੂੰ ਅੱਗੇ ਖੁੱਲ੍ਹੇ ਲਾਉਣ ਦੇ ਵਿੱਚ ਲਾਈਏ ਅਤੇ ਬਹੁਤ ਸੋਹਣੇ ਵੀ ਬਣ ਜਾਣਗੇ ਇੱਥੇ ਅਸੀਂ ਫੁੱਲਾਂ ਦੇ ਖੁਸ਼ਬੂ ਵਾਲੇ ਬੂਟੇ ਲਾਏ ਨੇ ਡਾਕਟਰ ਸਾਹਿਬ ਦਾ ਸ਼ੌਂਕ ਸੀਗਾ ਵੀ ਚਿੜੀਆਂ ਤੋਤਿਆਂ ਲਈ ਕਿਤੇ ਨਾ ਕਿਤੇ ਅਸੀਂ ਫਲਾਂ ਵਾਲੇ ਵੀ ਲਾਈਏ ਇਹ ਸਾਹਮਣੇ ਅਮਰੂਦ ਲੱਗੇ ਹੋਏ ਨੇ ਉਹਦੇ ਉੱਤੇ ਔਲੇ ਲੱਗੇ ਹੋਏ ਨੇ ਪਿਛਲੇ ਪਾਸੇ ਜਾਵਾਂਗੇ ਤਾਂ ਉੱਥੇ ਅੰਬਾਂ ਦੇ ਬੂਟੇ ਵੀ ਲੱਗੇ ਹੋਏ ਨੇ ਤਾਂ ਕਿ ਹਰਿਆਲੀ ਦੇ ਨਾਲ ਨਾਲ ਜਿਹੜਾ ਹੈਗਾ ਚਿੜੀਆਂ ਦਾ ਬਚੇਰਾ ਛੋਟੇ ਜਾਨਵਰਾਂ ਦਾ ਬਚੇਰਾ ਵੀ ਬਣਿਆ ਰਹੇ ਇਹ ਹੈਗਾ ਜੀ ਪੈਗੋਡਾ ਟ੍ਰੀ ਹਾਂਜੀ ਸ਼ੁਰੂ ਮਿਲ ਗਿਆ ਅਲਵਾ ਹੈਗਾ ਇਹਦੇ ਕਿਉਂਕਿ ਚਿੱਟੇ ਫੁੱਲ ਨੇ ਅਲਵਾ ਉਸੇ ਦੇ ਨਾਲ ਹੀ ਮਗਰ ਲੱਗਦਾ ਬੋਟੈਨੀਕਲ ਨੇਮ ਦੇ ਨਾਲ ਪਰ ਇਸ ਪੈਗੋਡਾ ਦੇ ਵਿੱਚ ਬੜੀ ਖਾਸੀਅਤ ਹੈ ਇਹ 12 ਮਹੀਨੇ 30 ਦਿਨ ਹਰਾ ਰਹਿੰਦਾ ਨਹੀਂ ਤਾਂ ਆਮ ਤੌਰ 'ਤੇ ਜਿਹੜੇ ਪਲੂ ਮਿਲ ਰਹੀਆਂ 1 ਮਹੀਨੇ ਉਹਨਾਂ ਦੇ ਪੱਤੇ ਜਿਹੜੇ ਹੈਗੇ ਸਰਦੀਆਂ ਝੜ ਜਾਂਦੇ ਆ ਪਰ ਇਹ 12 ਮਹੀਨੇ 30 ਦਿਨ ਹਰਾ ਇਹਦੇ ਜਿੰਨੇ ਫੁੱਲ ਵੀ ਆਉਂਦੇ ਨੇ ਨਾਲ ਨਾਲ ਭਿੰਨੀ ਭਿੰਨੀ ਖੁਸ਼ਬੂ ਵੀ ਆਉਂਦੀ ਹੈ ਆਉਣਾ ਤਾਂ ਲੋਕਾਂ ਨੇ ਆਪਣੀ ਪਰੇਸ਼ਾਨੀ ਦੇ ਨਾਲ ਹੀ ਹੈ ਕਿਉਂਕਿ ਰੱਬ ਨਾ ਕਰੇ ਕਿਸੇ ਨੂੰ ਦੁੱਖ ਪਵੇ ਪਰ ਜਦ ਆਉਣਾ ਤਾਂ ਫਿਰ ਆਪਾਂ ਨੂੰ ਝੱਲਣਾ ਪੈਣਾ ਪਰ ਅਸੀਂ ਬੂਟੇ ਲਾ ਕੇ ਕੁਛ ਕੋਸ਼ਿਸ਼ ਕੀਤੀ ਹੈ ਤਾਂ ਕਿ ਜਿਹੜੇ ਵਿਜ਼ਟਰ ਆਉਂਦੇ ਨੇ ਉਹਦੇ ਮਨ ਨੂੰ ਥੋੜ੍ਹਾ ਥੋੜ੍ਹਾ ਸਕੂਨ ਮਿਲੇ ਕੁਝ ਹਰਿਆਲੀ ਦੇਖ ਕੇ ਕੋਈ ਫੁੱਲ ਦੇਖ ਕੇ ਕੋਈ ਉਹਨਾਂ ਦੀ ਖੁਸ਼ਬੂ ਦੇਖ ਕੇ ਅਤੇ ਮਹਾਰਾਜ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਦੇਖੋ ਜੀ ਇਹ ਹਸਪਤਾਲ ਦੀ ਬੈਕ ਰੋਡ ਹੈਗੀ ਹੈ ਜਿਹੜੀ ਕੈਰੀਕਰੀ ਰੋਡ ਜਿਹਦੇ ਉੱਤੋਂ ਗੱਡੀਆਂ ਵੀ ਸਾਰੀਆਂ ਘੁੰਮਦੀਆਂ ਨੇ ਵੇਲੇ ਵੇਲੇ ਕਿਸੇ ਵੇਲੇ ਨਾ ਲੋਡ ਪਵੇ ਤਾਂ ਫਾਇਰ ਬ੍ਰਿਗੇਡ ਵੀ ਇੱਥੋਂ ਹੀ ਆਊਗੀ ਪਰ ਇੱਥੋਂ ਤੁਸੀਂ ਦੇਖੋ ਵੀ ਇੰਨੀ ਸੜਕ ਹਸਪਤਾਲ ਦੇ ਵਿੱਚ ਗ੍ਰੀਨ ਹੋਣੀ ਕਿਸੇ ਹਸਪਤਾਲ 'ਚ ਨਹੀਂ ਹੋਣੀ ਜਿਹੜੀ ਅਸੀਂ ਜਦੋਂ ਸਕੀਮ ਇਸ ਦੀ ਪਲੈਨਿੰਗ ਕੀਤੀ ਸੀ ਇਹ ਰੱਖਿਆ ਸੀਗਾ ਵੀ ਸੜਕ ਦੇ ਉੱਤੇ ਜਿੰਨੀਆਂ ਗੱਡੀਆਂ ਵਿਜ਼ਟਰ ਦੀਆਂ ਹੈਗੀਆਂ ਨੇ ਜਿੰਨੀਆਂ ਗੱਡੀਆਂ ਹੋਸਪਿਟਲ ਮੈਨੇਜਮੈਂਟ ਦੀਆਂ ਹੈਗੀਆਂ ਨੇ ਉਹ ਸਾਰੀਆਂ ਗੱਡੀਆਂ ਛਾਵੇਂ ਖੜ੍ਹਨਗੀਆਂ ਤਾਂ ਕਿ ਗੱਡੀਆਂ ਨੂੰ ਜਿਹੜੀ ਤਪਸ਼ ਹੈ ਉਹ ਘੱਟ ਪੈਂਦੀ ਹੈ ਜਦੋਂ ਅਸੀਂ ਮੁੜ ਕੇ ਗੱਡੀ 'ਚ ਬੈਠਦੇ ਹਾਂ ਤਾਂ ਫਿਰ ਸਾਨੂੰ ਏਸੀ ਦੀ ਲੋੜ ਘੱਟ ਪੈਂਦੀ ਹੈ ਅਤੇ ਹਰਿਆਲੀ ਦੇਖੋ ਕਿੰਨੀ ਵਧੀਆ ਹੈਗੀ ਆ ਇਹਨਾਂ ਜਿਹੜੀ ਬਿਲਡਿੰਗ ਦੇ ਨਾਲ ਵੱਡੀ ਬਿਲਡਿੰਗ ਹੈ ਇਹਦੇ ਨਾਲ ਕੋਸ਼ਿਸ਼ ਕੀਤੀ ਸੀ ਵੀ ਜਿਹੜੇ ਬਹੁਤ ਹੀ ਟੋਲ ਗਰੋਇੰਗ ਦਰੱਖਤ ਨੇ ਅਸੀਂ ਉਹ ਲਾਏ ਨੇ ਜਿਹਨਾਂ ਨੇ ਘੱਟੋ ਘੱਟ 40-45 ਫੁੱਟ ਤੱਕ 50 ਫੁੱਟ ਤੱਕ ਵੀ ਚੱਲ ਜਾਣਾ ਤਾਂ ਕਿ ਬਿਲਡਿੰਗ ਦੀ ਹਰਿਆਲੀ ਵੀ ਵਧੂਗੀ ਆਲੇ ਦੁਆਲੇ ਤੋਂ ਪਰ ਬਿਲਡਿੰਗ ਨੂੰ ਜਿਹੜਾ ਹੈਗਾ ਟੈਂਪਰੇਚਰ ਦਾ ਵੀ ਰਿਲੀਫ ਕੁਝ ਮਿਲੂਗਾ ਅਤੇ ਤਾਂ ਜਿੰਨਾ ਹੈਗਾ ਉਹ ਬਹੁਤ ਸੋਹਣਾ ਲੱਗਦਾ ਫਿਰ ਆਹ ਦੇਖੋ ਜੀ ਜਦੋਂ 9 ਸਾਲ ਪਹਿਲਾਂ ਬੂਟੇ ਲਾਏ ਸੀ ਸਹਾਰਨਪੁਰ ਤੋਂ ਬੂਟੇ ਅਸੀਂ ਲੈਣ ਗਏ ਸੀਗੇ ਉਹਦੇ ਵਿੱਚ ਜਿਹੜੇ ਪੋਟ ਪਲਾਂਟ ਸੀਗੇ ਉਹਦੇ ਡਰੈਸਿੰਗਾਂ ਦੀਆਂ ਕਿੱਡੀਆਂ ਕਿੱਡੀਆਂ ਬ੍ਰਾਂਚੇ ਹੋ ਗਈ ਹੁਣ ਤਾਂ ਸੈਮੀ ਟ੍ਰੀ ਲੱਗਣ ਲੱਗਾ ਹਰੀਕਾ ਪਾਮ ਸੀਗੇ ਨਾਲ ਨਾਲੇ ਗੁਲਾਬਾਂ ਦੇ ਬੂਟੇ ਵੀ ਲਾਏ ਸੀਗੇ ਉੱਤੇ ਜਿਹੜਾ ਸੀਗਾ ਅਮਰਦਾਸ ਫੁੱਲਾਂ ਲਈ ਲਾਇਆ ਅਤੇ ਇਹਦੇ ਪਿਛਲੇ ਪਾਸੇ ਲਾ ਕੇ ਦੇਖੋ ਨਾਖਾਂ ਦੇ ਬੂਟੇ ਵੀ ਲੱਗੇ ਹੋਏ ਨੇ ਨਾਖਾਂ ਦੇ ਜਲੰਧਰ ਵੀ ਲਾ ਦਿੱਤੇ ਸਾਰੀ ਜਦੋਂ ਇਹਦੀ ਪਲੈਨਿੰਗ ਕੀਤੀ ਸੀ ਡਿਜ਼ਾਇਨ ਬਣਾਇਆ ਸੀ ਅਤੇ ਫਿਰ ਡਾਕਟਰ ਸਾਹਿਬ ਨੇ ਕਿਹਾ ਵੀ ਬੂਟੇ ਆਪਾਂ ਨੂੰ ਮਿਲਣਗੇ ਕਿੱਥੋਂ ਮੈਂ ਕਿਹਾ ਡਾਕਟਰ ਸਾਹਿਬ ਸਾਡੇ ਕੋਲ 112 ਵਰਾਇਟੀਆਂ ਟੋਟਲ ਹੋ ਗਈਆਂ 112 ਵਰਾਇਟੀਆਂ ਜੇ ਅਸੀਂ ਪੰਜਾਬ 'ਚੋਂ ਡੋਲਣ ਲੱਗੇ ਤਾਂ ਸਾਨੂੰ ਕਈ ਦਿਨ ਲੱਗ ਜਾਣੇ ਆ ਅਤੇ ਮੇਰੀ ਸਲਾਹ ਹੈ ਤੁਹਾਨੂੰ ਵੀ ਆਪਾਂ ਸਹਾਰਨਪੁਰ ਚੱਲੀਏ ਜਾਂ ਤੁਸੀਂ ਚੱਲ ਜਾਓ ਮੈਂ ਤੁਹਾਨੂੰ ਲਿਸਟ ਸਾਰੀ ਬਣਾ ਦਿੱਤੀ ਹੈ ਵੀ ਉੱਥੋਂ ਜਾ ਕੇ ਲਿਆਈਏ ਅਤੇ ਮੈਂ ਉਦੋਂ ਅੱਜ ਤਾਂ ਸੀ ਡਾਕਟਰ ਸਾਹਿਬ ਦੇ ਮੈਡਮ ਅਤੇ ਛੋਟੇ ਭਾਈ ਸਾਹਿਬ ਮੇਰੇ ਕੋਲ ਮੋਹਾਲੀ ਗਿਆ ਉੱਥੋਂ ਗੱਡੀ ਦੇ ਵਿੱਚ ਲੈ ਕੇ ਸਾਨੂੰ ਅੱਗੇ ਗਏ ਜਦੋਂ ਅਸੀਂ ਸਹਾਰਨਪੁਰ ਜਾਣਾ ਸੀ ਤਾਂ ਰਾਤ ਨੂੰ ਸੜਕ ਇੰਨੀ ਕੁ ਟੁੱਟੀ ਹੋਈ ਸੀਗੀ ਕਿ ਡਾਕਟਰ ਸਾਹਿਬ ਦੇ ਭਾਈ ਸਾਹਿਬ ਕਹਿੰਦੇ ਐਪੀ ਜੀ ਕਹਿੰਦੇ ਡਾਕਟਰ ਸਾਹਿਬ ਇਹ ਬੂਟੇ ਕਿਤੋਂ
ਉਹ ਵੀ ਬੜੇ ਅੱਛੇ ਤੇ ਮੈਨੂੰ ਵੀ ਆਪਣੇ ਨੂੰ ਹਾਸਾ ਹੈ ਵੀ ਜੇ ਅਸੀਂ ਹਸਾਨਪੁਰ ਚੱਲੇ ਹਾਂ ਤਾਂ ਕਿਸੇ ਕੰਮ ਕਰਕੇ ਚੱਲੇ ਹਾਂ ਜੀ ਜੀ 112 ਵਰਾਇਟੀਆਂ ਸਾਨੂੰ ਕੱਟੀਆਂ ਮਿਲ ਜਾਣਗੀਆਂ ਇੱਕ ਤਾਂ ਉਦੋਂ ਤੇ ਨਾਲੇ ਸਾਨੂੰ ਉੱਥੋਂ ਜਿਹੜਾ ਰੇਟ ਘੱਟ ਤੇ ਬੂਟੇ ਵਧੀਆ ਮਿਲਣਗੇ ਉਹਨਾਂ ਦੇ ਉੱਪਰ ਨੂੰ ਮਾਰੋ ਝਾਤੀ ਇਹ ਬੂਟਾ ਹੈਗਾ ਸਟਰਕੁਲੀਆ ਦਾ ਇਹਨੇ ਘੱਟੋ ਘੱਟ 50 ਫੁੱਟ ਦੀ ਹਾਈਟ ਤੱਕ ਜਾਣਾ ਅਤੇ 50 ਫੁੱਟ ਦੀ ਹਾਈਟ ਤੱਕ ਅੱਜ ਤੋਂ ਬਾਅਦ ਜਿਹੜੀ ਬਿਲਡਿੰਗ ਉਹ ਢਕੀ ਜਾਣੀ ਆ ਉਹਦੇ ਨਾਲ ਜਿਹੜਾ ਏਸੀ ਨੂੰ ਫਰਕ ਬੜਾ ਪੈਣਾ ਜੀ ਜਾਂ ਪਿਛਲੇ ਪਾਸੇ ਚਕਰਾਸੀਆ ਦੇ ਤਾਂ ਦਰਖਤ ਲੱਗੇ ਹੋਏ ਨੇ ਇਹਨਾਂ ਨੇ ਛਾਂ ਦਿੱਤੀ ਹੋਈ ਬੜੀ ਵਧੀਆ ਹਰਿਆਲੀ ਹੈ ਦੇਖੋ ਇੱਥੇ ਲੱਗਦਾ ਨਹੀਂ ਵੀ ਧੁੱਪ ਚੜੀ ਹੋਈ ਆ ਬੜਾ ਠੰਡੇ ਠੰਡੇ ਅਸੀਂ ਤੁਰੇ ਜਾਂਦੇ ਸੜਕ ਦੇ ਅਸੀਂ ਤੋਂ ਝਾਤੀ ਮਾਰੋ ਕੈਮਰੇ ਦੀ ਪਿੱਛੇ ਨਾਕਾਂ ਲੱਗੀਆਂ ਹੋਈਆਂ ਸੀ ਇੱਥੇ ਅੰਬਾਂ ਦੇ ਬੂਟੇ ਲੱਗੇ ਹੋਏ ਨੇ ਉਹ ਤੋਂ ਪਿੱਛੇ ਜਿਹੜੇ ਬੂਟੇ ਵੀ ਸਾਡੇ ਦਰਾਖਤ ਦੇ ਲੱਗੇ ਹੋਏ ਨੇ ਅਤੇ ਹਰੀ ਚਾਂਪਾ ਲੱਗੀ ਆ ਕਾਫੀ ਹਾਈਟ ਵੀ ਉੱਚੀ ਲੈ ਜਾਂਦੀ ਹੈ ਅਤੇ ਨਾਲ ਨਾਲ ਜਿਹੜੀ ਉਹਦੀ ਭਿੰਨੀ ਭਿੰਨੀ ਖੁਸ਼ਬੂ ਵੀ ਆਉਂਦੀ ਆ 12 ਮਹੀਨੇ 30 ਦਿਨ ਉਹ ਵੀ ਹਰੀ ਰਹਿੰਦੀ ਆ ਹਸਪਤਾਲ ਦੀ ਬੈਕ ਸਾਈਡ ਦਾ ਪੋਰਸ਼ਨ ਹੈ ਪਰ ਜੇ ਤੁਸੀਂ ਇੱਥੋਂ ਆਲੇ ਦੁਆਲੇ ਨੂੰ ਦੇਖੋ ਤਾਂ ਲੱਗਦਾ ਨਹੀਂ ਵੀ ਹਸਪਤਾਲ ਹੈ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਫੋਰੈਸਟ ਏਰੀਆ ਹੁੰਦਾ ਜਾਂ ਕੋਈ ਬੜਾ ਪੁਰਾਣਾ ਜਾਂ ਕੋਈ ਵਧੀਆ ਬਾਗ ਬਣਾਇਆ ਹੋਇਆ ਇੰਨੀਆਂ ਬਨੈਟੀਆਂ ਨੇ ਫੁੱਲਾਂ ਫੁੱਟੀਆਂ ਦੀਆਂ ਜਿਹਨਾਂ ਦੀ ਖੁਸ਼ਬੂ ਵੀ ਆਉਣੀ ਆ ਜਿਹਨਾਂ ਦੀ ਹਾਈਟ ਵੀ ਬਹੁਤ ਸੋਹਣੀ ਹੈ ਉਹਨਾਂ ਦੇਖੋ ਜਿਹੜੀ ਮੈਂ ਗੱਲ ਕਰਦਾ ਸੀਗਾ ਪਿੱਛੇ ਹਰੀ ਚਾਂਪਾ ਦੀ ਜੀ ਸਰ ਇਹ ਬੂਟੇ ਵੀ 9 ਸਾਲ ਦੇ ਵਿੱਚ ਏਡੇ ਏਡੇ ਵਧੀਆ ਹੋ ਗਏ ਕਿਉਂਕਿ ਪਹਿਲਾਂ ਤੋਂ ਲੈ ਕੇ ਮਿੱਟੀ ਖਾਦ ਪਾਣੀ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲਦਾ ਗਿਆ ਹੁਣ ਆਹ ਦੇਖੋ ਕਿ ਚੀਕੂ ਦੇ ਬੂਟੇ ਹੈਗੇ ਆ ਇਹ ਵੀ ਫਲਾਂ ਵਾਲੇ ਬੂਟਿਆਂ ਦੇ ਵਿੱਚ ਆਉਂਦੇ ਆ ਸਾਰਾ ਜਿਹੜਾ ਪੋਰਸ਼ਨ ਫਲਾਂ ਵਾਲੇ ਬੂਟਿਆਂ ਦਾ ਸਾਰਾ ਸਾਰਾ ਹੈਗਾ ਕਟਾਈ ਘੱਟ ਕਰਨੀ ਹੈ ਜਾਣ ਦੀ ਉੱਚਾਈ ਨਹੀਂ ਇਹਦੀ ਛਾਂ ਨਹੀਂ ਸਾਰੀ ਹੁਣ ਆਹ ਦੇਖੋ ਜੀ ਇਹਦੇ ਵਿੱਚ ਆਪਾਂ ਪਰਲੇ ਪਾਸੇ ਦੇਖਿਆ ਸੀਗਾ ਫਲੂ ਮੇਰੀਆ ਅਲਵਾ ਜੀ ਮੇਰੀਆ ਰੂਪ ਬਣਾਇਆ ਇਸਦੇ ਰੰਗ ਦੇਖੋ ਕਿੱਦਾਂ ਸੋਹਣਾ ਮਹਿਰੂਨ ਕਲਰ ਦੇ ਫੁੱਲ ਨੇ ਇਹ ਬਹੁਤ ਘੱਟ ਹੁੰਦਾ ਪਰ ਡਾਕਟਰ ਸਾਹਿਬ ਦੀ ਸੇਵਾ ਅਤੇ ਡਾਕਟਰ ਸਾਹਿਬ ਦੇ ਮਾਲੀਆਂ ਦੀ ਸੇਵਾ ਬਹੁਤ ਹੀ ਬੂਟੇ ਦੀ ਗਰੋਥ ਜਿਹੜੀ ਬਣੀ ਹੈ ਔਰ ਬੜੇ ਖੂਬਸੂਰਤ ਫੁੱਲ ਆ ਰਹੇ ਆ ਇਹੋ ਜਿਹਾ ਨਜ਼ਾਰਾ ਜਿਹੜਾ ਹਰ ਇੱਕ ਹਸਪਤਾਲ ਦੇ ਵਿੱਚ ਹੋਣਾ ਚਾਹੀਦਾ ਤਾਂ ਕਿ ਜਿਹੜੇ ਉੱਥੋਂ ਦੇ ਮਰੀਜ਼ ਨੇ ਮਰੀਜ਼ਾਂ ਦੇ ਵਾਰਸ ਨਾਲ ਆਉਂਦੇ ਨੇ ਉਹਨਾਂ ਨੂੰ ਜਿਹੜੀ ਹੈ ਕਿ ਪਰੇਸ਼ਾਨੀ ਦੇ ਨਾਲ ਨਾਲ ਕੋਈ ਥੋੜ੍ਹਾ ਜਿਹਾ ਸਕੂਨ ਵੀ ਮਿਲ ਸਕੇ ਇਹੋ ਜਿਹਾ ਵਾਤਾਵਰਨ ਬਣਾਉਣਾ ਚਾਹੀਦਾ ਸਾਨੂੰ ਜੀ ਸਰ ਜੀ ਸਰ ਦੁਆਰ ਹਸਪਤਾਲ ਦੀ ਬੈਕ ਸਾਈਡ ਦੀ ਦੁਆਰ ਹੈ ਇਹਨਾਂ ਫਾਈਵ ਬਹਿੰਦਾ ਪਿੰਡਾਂ ਦੇ ਬੂਟੇ ਬਹੁਤ ਸੋਹਣੇ ਲੱਗੇ ਹੋਏ ਦੇਖੋ ਕਿੰਨੀਆਂ ਲਿਸ਼ਕਾਂ ਮਾਰਦੇ ਨੇ ਰਾਤ ਦੇ ਬਾਅਦ ਨਾਲ ਚਲਦੇ ਹੋਏ ਆ ਕਿਰਾਈ ਵਾਲੀਆਂ ਨੇ ਬਹੁਤ ਸੋਹਣੀ ਕੀਤੀ ਪਰ ਮੈਂ ਡਾਕਟਰ ਵੀ ਟੀਮ ਨੂੰ ਅੱਜ ਹੀ ਸਲਾਹ ਦਿੱਤੀ ਹੈ ਇਹ ਜਿਹੜੀਆਂ ਦੋ ਬੂਟੇ ਨੇ ਇਹਨਾਂ ਨੂੰ ਆਪ ਤੁਸੀਂ ਜੋੜ ਲੈਣ ਦੇ ਉਹਦੇ ਵਿੱਚ ਜੀ ਸਾਈਡਾਂ ਤੋਂ ਜਿਹੜੀ ਕਟਾਈ ਘੱਟ ਕਰੋ ਥੋੜ੍ਹੀ ਉੱਪਰ ਵੀ 5-6 ਫੁੱਟ ਜਾ ਲੈਂਦੇ ਹੋ ਤਾਂ ਕਿ ਜਿੰਨੀ ਮੇਰਾ ਸਾਈਜ਼ ਵੱਡਾ ਹੋਊਗਾ ਉਹਨੀ ਸਾਨੂੰ ਹਰਿਆਲੀ ਦਊਗਾ ਉਹਨੀ ਸਾਨੂੰ ਆਕਸੀਜਨ ਦਊਗਾ ਨਾਲ ਨਾਲ ਉਹਦੀ ਜਿਹੜੀ ਹੈਗੀ ਕਾਰਬਨ ਡਾਈਆਕਸਾਈਡ ਗੰਦੀ ਹਵਾ ਉਹ ਵੀ ਨਾਲ ਨਾਲ ਉਹਦੇ ਪਾਈ ਜਾਂਦੀ ਆ ਜਦੋਂ ਇਹ ਸਾਰੀ ਸਟੀਮ ਦੁਆਰ ਗ੍ਰੀਨ ਹੋ ਗਈ ਜੀ ਤਾਂ ਕੁਦਰਤੀ ਅਸੀਂ ਠੰਡੀ ਛਾਂ ਸੜਕ ਕਹਿ ਦਿਆਂਗੇ ਜੀ ਕਿਉਂਕਿ ਜਿੰਨੇ ਇੱਥੇ ਬੂਟੇ ਲੱਗੇ ਹੋਏ ਨੇ ਉਹ ਬਹੁਤ ਸੋਹਣੇ ਲੱਗੇ ਹੋਏ ਨੇ ਸਰ ਜਿਸ ਤਰ੍ਹਾਂ ਕਿ ਹੋਸਪਿਟਲ ਦੀ ਇਹ ਪਾਰਕਿੰਗ ਹੈਗੀ ਆ ਗੱਡੀਆਂ ਵੀ ਕਾਫੀ ਲੱਗੀਆਂ ਹੋਈਆਂ ਵਾ ਪਰ ਜੇ ਇਹਦਾ ਆਦਵਾ ਦੇਖੀਏ ਆਪਾਂ ਰੁੱਖਾਂ ਦੇ ਨਾਲ ਭਰਿਆ ਹੋਇਆ ਵਾ ਕੋਈ ਪ੍ਰਦੂਸ਼ਣ ਨਹੀਂ ਫੈਲ ਸਕਦਾ ਜਿੱਦਾਂ ਕਿ ਆਪਾਂ ਗੱਡੀਆਂ ਦੇ ਵਿੱਚੋਂ ਕਾਲਾ ਧੂੰਆਂ ਵੀ ਕਈ ਵਾਰ ਨਿਕਲਦਾ ਵਾ ਅਤੇ ਉਹਦੇ ਨਾਲ ਪ੍ਰਦੂਸ਼ਣ ਫੈਲਦਾ ਵਾ ਇਸ ਬਾਰੇ ਜ਼ਰੂਰ ਦੱਸੋ ਕਿ ਜਿਹੜਾ ਕਿ ਹੋਸਪਿਟਲ ਨੇ ਐਡਾ ਵੱਡਾ ਕੰਮ ਕੀਤਾ ਹੋਇਆ ਦੇਖੋ ਜਦੋਂ ਇਹ ਪਲੈਨਿੰਗ ਪਹਿਲੀ ਕੀਤੀ ਸੀਗੀ ਹਸਪਤਾਲ ਦਾ ਫਰੰਟ ਹਸਪਤਾਲ ਦਾ ਬੈਕ ਸਾਈਡ ਅਤੇ ਹਸਪਤਾਲ ਦੀ ਪਾਰਕਿੰਗ ਸੀ ਇਹਨਾਂ ਤਿੰਨਾਂ ਦੀ ਤਵੱਜੋ ਦੇਣੀ ਸੀਗੀ ਅਤੇ ਇਹ ਜਦੋਂ ਪਾਰਕਿੰਗ ਬਣੀ ਸੀ ਸਭ ਤੋਂ ਲੇਟ ਬਣੀ ਬਾਕੀ ਬਿਲਡਿੰਗ ਪਹਿਲਾਂ ਚਾਲੂ ਹੋ ਗਈ ਸੀਗੀ ਇਹਦੇ ਵਿੱਚ ਆਹ ਦੇਖੋ ਜਿਹੜੇ ਮੇਰੇ ਨਾਲ ਨਾਲ ਕੰਪੇ ਹੱਥ ਲੱਗੇ ਹੋਏ ਨੇ ਬੂਟੇ ਸਾਰੀ ਲੈਣ ਦੀ ਲੈਣ ਲੱਗੇ ਹੋਏ ਅਤੇ ਅੰਬਾਂ ਦੇ ਬੂਟੇ ਵੀ ਆ ਮੋਲਸਰੀ ਦੇ ਵੀ ਆ ਕੇਸ਼ੀਆ ਦੇ ਵੀ ਆ ਜਗਰੰਡਾ ਵੀ ਆ ਜੀ ਅਤੇ ਨਾਲੇ ਕ੍ਰੀਸ਼ੀਆ ਦੇ ਵੀ ਆ ਅੱਜ ਟੀਮ ਨੂੰ ਦੱਸਦਾ ਸੀਗਾ ਡਾਕਟਰ ਸਾਹਿਬ ਜੀ ਜਿਹੜੀ ਆ ਹੈਜ ਲੱਗੀ ਹੋਈ ਥੱਲੇ ਇਸ ਹੈਜ ਨੂੰ ਅਸੀਂ 7-8 ਫੁੱਟ ਤੱਕ ਜਾ ਲੈਂਦੀ ਹੈ ਤਾਂ ਕਿ ਪਿੱਛੇ ਹੁਣ ਕੀ ਲੱਗਦਾ ਇਹ ਜਿੱਦਾਂ ਏਅਰਪੋਰਟ ਦਾ ਕੋਈ ਟੈਕਸੀ ਸਟੈਂਡ ਆ ਜਾਂ ਕਿਸੇ ਵੱਡੇ ਬੱਸ ਸਟੈਂਡ ਦਾ ਟੈਕਸੀ ਸਟੈਂਡ ਆ ਜੇ ਸਾਡੀ ਇਹ ਹੈਜ ਵੱਡੀ ਹੋ ਜੂਗੀ ਉਹਦੇ ਨਾਲ ਪਿੱਛੇ ਗੱਡੀਆਂ ਸਾਰੀਆਂ ਢੱਗੀਆਂ ਜਾਣਗੀਆਂ ਅਤੇ ਸਾਡਾ ਜਿਹੜਾ ਸੌਫਟ ਲੁੱਕ ਹੈ ਸਾਰੀ ਹੋਸਪਿਟਲ ਦੇ ਇਨਵਾਇਰਮੈਂਟ ਦੀ ਲੱਗਦੀ ਹੈ ਦੂਸਰਾ ਮੈਂ ਇੱਕ ਨੁਕਤਾ ਇਹ ਵੀ ਦੱਸਿਆ ਵੀ ਇਹਦੇ ਵਿੱਚ ਥੋੜ੍ਹੀ ਜਿਹੀ ਕਮੀ ਪਾਰਕਿੰਗ ਦੇ ਵਿੱਚ ਰਹਿ ਗਈ ਜਿੰਨੀਆਂ ਗੱਡੀਆਂ ਖੜੀਆਂ ਨੇ ਉਹਦੇ ਨਾਲ ਅਸੀਂ ਕੋਈ 3-4 ਲਾਈਨਾਂ ਦਰੱਖਤਾਂ ਦੀਆਂ ਉਹ ਲਾਵਾਂਗੇ ਬਰਸਾਤਾਂ ਦੇ ਵਿੱਚ ਤਾਂ ਕਿ ਗੱਡੀਆਂ ਨੂੰ ਪੂਰੀ ਛਾਂ ਵੀ ਮਿਲ ਜਾਏ ਅਤੇ ਜਿੰਨੀ ਸੜਕ ਦੀ ਤਪਸ਼ ਹੈ ਉਹ ਵੀ ਨਾਲ ਨਾਲ ਹਟ ਜਾਊਗੀ ਫਿਰ ਹਸਪਤਾਲ ਦਾ ਪੂਰੇ ਦਾ ਪੂਰਾ ਜਿਹੜਾ ਹੈਗਾ ਚੌਰਾਂ ਪਾਸਿੰਗ ਜਿਹੜਾ ਹਰਿਆਲੀ ਖੁਸ਼ਹਾਲੀ ਅਤੇ ਵਾਤਾਵਰਨ ਵਧੀਆ ਬਣ ਜਾਊਗਾ ਧੰਨਵਾਦ ਜੀ